ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਵੈਲਕਮ ਟੂ HSP ਕੰਸਟਰਕਸ਼ਨ। ਅੱਜ ਆਪਣਾ ਹੈਗਾ ਵਾਸ਼ਰੂਮ ਰੈਨੋਵੇਸ਼ਨ ਪਾਰਟ 2 ਅਤੇ ਪਾਰਟ 1 ਦੇ ਵਿੱਚ ਆਪਾਂ ਕੀ ਕੀਤਾ ਸੀਗਾ, ਆਪਾਂ ਲਾਈਨਰ ਲਗਾ ਕੇ ਡਰਾਈਵੋਲ ਲਗਾ ਦਿੱਤੀਆਂ ਸੀਗੀਆਂ ਅਤੇ ਉਹਨੂੰ ਆਪਾਂ ਰੈੱਡ ਕਾਰਡ ਦੇ ਨਾਲ ਵਾਟਰਪ੍ਰੂਫ ਕਰ ਦਿੱਤਾ ਸੀਗਾ। ਅਤੇ ਅੱਜ ਆਪਾਂ ਇਹਨੂੰ ਕਿੱਥੇ ਕੀ ਕਰਨਾ ਹੈਗਾ, ਆਪਾਂ ਬੇਸ ਤਿਆਰ ਕਰਨਾ ਹੈਗਾ। ਸਭ ਤੋਂ ਪਹਿਲਾਂ ਕੀ ਕੀਤਾ ਹੈਗਾ, ਆਪਾਂ ਜਿਹੜਾ ਡਰੇਨ ਹੈਗਾ ਉਹਨੂੰ 1 ਇੰਚ ਉੱਚਾ ਰੱਖ ਕੇ ਅਰਾਊਂਡ ਦਾ ਪੈਰਾਮੀਟਰ ਆਫ ਦਾ ਬੇਸ ਆਪਾਂ 2x4 ਦੀਆਂ ਸਟ੍ਰਿਪਸ ਕੱਟ ਕੇ ਉਹਨੂੰ ਆਪਾਂ 2 ਇੰਚ ਉੱਪਰ ਲਗਾ ਦਿੱਤਾ ਹੈਗਾ, ਤਾਂ ਕਿ ਸਾਡੇ ਕੋਲ ਪ੍ਰੋਪਰ ਸਲੋਪ ਬਣ ਜੇ ਰਹੇ। ਅਤੇ ਹੁਣ ਆਪਾਂ ਸ਼ੁਰੂ ਕਰ ਦਿੱਤਾ ਹੈਗਾ ਡਰਾਈ ਪੈਕ ਪਾਉਣਾ, ਅਤੇ ਉਸ ਤੋਂ ਬਾਅਦ ਇੱਕ ਸਟ੍ਰਿਪ ਲਵਾਂਗੇ, ਉਹਦੇ ਨਾਲ ਆਪਾਂ ਉਹਨੂੰ ਐਜ਼ ਏ ਰੈਫਰੈਂਸ ਸਟ੍ਰਿਕ ਆਪਾਂ ਯੂਜ਼ ਕਰਾਂਗੇ, ਜਿਹੜਾ ਕਿ ਇੱਕ ਵਨ ਸਾਈਡ ਆਫ ਦਾ ਸਟ੍ਰਿਕ ਵਿਲ ਬੀ ਔਨ ਦਾ ਡਰੇਨ ਐਂਡ ਅਦਰ ਵੁੱਡ ਬੀ ਔਨ ਦਾ ਸਟ੍ਰਿਪ ਅਰਾਊਂਡ ਦਾ ਪੈਰਾਮੀਟਰ, ਜਿਹਦੇ ਨਾਲ ਸਾਡੇ ਕਿ ਪ੍ਰੋਪਰ ਸਲੋਪ ਬਣ ਕੇ ਤਿਆਰ ਹੋ ਜਾਣਾ ਨਾ। ਅੱਜ ਫਿਰ ਆਪਾਂ ਸ਼ੁਰੂ ਕਰਦੇ ਹਾਂ ਬੇਸ ਬਣਾਉਣਾ, ਅਤੇ ਹੋਪਫੁਲੀ ਯੂ ਗੈਸ ਵਿਲ ਇੰਜੋਏ ਇਟ। ਥੈਂਕ ਯੂ। ਇੱਥੇ ਇੱਕ ਹੋਰ ਚੀਜ਼ ਮੈਂਸ਼ਨ ਕਰਨੀ ਬਹੁਤ ਜ਼ਰੂਰੀ ਹੈ ਕਿ ਟੈਪਿੰਗ। ਜਦੋਂ ਆਪਾਂ ਬੇਸ ਤਿਆਰ ਕਰੀ ਜਾਂਦੇ ਨਾ, ਉਹਨੂੰ ਜਿਹੜਾ ਆਪਾਂ ਸੈਂਡ ਮਿਕਸ ਪਾਉਂਦੇ ਹਾਂ ਉਹਨੂੰ ਟੈਪ ਕਰਨਾ ਬਹੁਤ ਜ਼ਰੂਰੀ ਹੈ। ਜਿੰਨਾ ਟੈਪ ਕਰੋਗੇ ਉਨਾ ਹੀ ਸਾਡਾ ਜਿਹੜਾ ਬੇਸ ਹੈ ਨਾ ਉਹ ਸੋਲਿਡ ਹੋਊਗਾ, ਸੋਲਿਡ ਅਤੇ ਸਟਰੋਂਗ ਬਣੂਗਾ। ਅਤੇ ਜਿੱਦਾਂ ਵਧੀ ਜਾਂਦੇ ਆ, ਪਲੀਜ਼ ਕੀਪ ਟੈਪਿੰਗ ਇਟ। ਲਾਈਕ ਇਫ ਯੂ ਨੀਡ ਸਮਵੇਅਰ ਮੋਰ ਸੈਂਡ ਮਿਕਸ, ਉੱਥੇ ਹੋਰ ਪਾ ਕੇ ਉਹਨੂੰ ਉਹਨੂੰ ਕਲੀਨ ਕਰਕੇ ਉਹਨੂੰ ਟੈਪ ਕਰ ਦਿਓ। ਦੈਟਸ ਆਲ।
ਇੱਥੇ ਹੁਣ ਆਪਾਂ ਸਟ੍ਰਿਪਸ ਕੱਢਣੀਆਂ ਹੈਗੀਆਂ। ਸਟ੍ਰਿਪ ਕੱਢਣ ਤੋਂ ਪਹਿਲਾਂ ਇਹਨੂੰ ਆਪਾਂ ਪੈਨਸਲ ਨਾਲ ਆਪਾਂ ਮਾਰਕ ਕਰ ਲੈਣਾ, ਜਿੱਥੇ ਉੱਥੇ ਸਟ੍ਰਿਪਸ ਹੈਗੀਆਂ ਸਟ੍ਰਿਪਸ ਦੇ ਉੱਪਰ ਮਾਰਕ ਕਰ ਲੈਣਾ, ਤਾਂ ਕਿ ਆਪਾਂ ਨੂੰ ਇੱਕ ਲੈਵਲ ਲੱਗ ਜਵੇ ਪਤਾ। ਜਦੋਂ ਆਪਾਂ ਸਟ੍ਰਿਪਸ ਕੱਢਣੀਆਂ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਸੈਂਡ ਮਿਕਸ ਫਿਲ ਕਰਨਾ ਹੈਗਾ, ਤਾਂ ਆਪਾਂ ਫਿਲ ਆਪਾਂ ਉਸੇ ਲੈਵਲ 'ਤੇ ਰੱਖਣਾ ਹੈਗਾ ਇਹਨੂੰ। ਹੁਣ ਇੱਥੇ ਅਸੀਂ ਕੀ ਕਰਨਾ ਹੈਗਾ, ਜਿੱਦਾਂ ਆਪਣਾ ਬੇਸ ਰੈਡੀ ਹੋ ਗਿਆ ਨਾ, ਇੱਥੇ ਆਲਮੋਸਟ ਆਪਣਾ ਬੇਸ ਰੈਡੀ ਆ। ਅਤੇ ਹੁਣ ਆਪਾਂ ਨੂੰ ਜਿਹੜੀ ਸਟ੍ਰਿਪਸ ਆਪਾਂ 2x4 ਦੀਆਂ ਸਟ੍ਰਿਪਸ ਕੱਟ ਕੇ ਲਾਈਆਂ ਸੀ, ਉਹਦੀ ਲੋੜ ਨਹੀਂ ਹੈਗੀ, ਉਹ ਆਪਾਂ ਕੱਢ ਲੈਣੀ ਇੱਕ ਇੱਕ ਕਰਕੇ। ਅਤੇ ਉਹ ਇੱਕ ਇੱਕ ਕੱਢ ਕੇ ਜਿੱਦਾਂ ਕੱਢੀ ਜਾਣੀ ਆ, ਉਸ ਤੋਂ ਬਾਅਦ ਆਪਾਂ ਉੱਥੇ ਵੀ ਸੈਂਡ ਮਿਕਸ ਫਿਲ ਕਰੀ ਜਾਣਾ, ਕਰਕੇ ਉਹਨੂੰ ਆਪਾਂ ਇੱਕ ਲੈਵਲ 'ਤੇ ਜਿੱਥੇ ਆਪਾਂ ਮਾਰਕ ਕੀਤਾ ਪੈਨਸਲ ਦੇ ਨਾਲ, ਉਹਦੇ ਹਿਸਾਬ ਦੇ ਨਾਲ ਉਹਨੂੰ ਲੈਵਲ ਕਰ ਲੈਣਾ। ਅਤੇ ਇੱਦਾਂ ਹੀ ਆਪਾਂ ਅਰਾਊਂਡ ਦਾ ਬੇਸ ਸਾਰੇ ਪਾਸੇ ਇੱਕ ਇੱਕ ਕੱਢ ਕੇ ਸਾਰੇ ਪਾਸੇ ਇੱਦਾਂ ਕਰ ਦੇਣਾ। ਹੁਣ ਬੇਸ ਬਣ ਕੇ ਰੈਡੀ ਆ, ਆਲਮੋਸਟ ਸਾਰਾ ਕੁਛ ਹੋ ਗਿਆ ਹੋਇਆ। ਅਤੇ ਅਗਰ ਤੁਸੀਂ ਲਾਈਕ ਇਟ, ਇਫ ਯੂ ਲਾਈਕ ਦਿਸ ਵੀਡੀਓ, ਪਲੀਜ਼ ਸਬਸਕ੍ਰਾਈਬ ਦਾ ਚੈਨਲ ਐਂਡ ਲੀਵ ਦਾ ਕਮੈਂਟ ਐਂਡ ਲਾਈਕ ਦਾ ਵੀਡੀਓ ਐਂਡ ਸ਼ੇਅਰ ਵਿਦ ਅਦਰਸ। Here is the base and looks pretty clean, nice and clean. Thank you for watching and subscribe my channel, like and comment please. Thank you.